ऑन हिल ते आ गए। मैं 50 नंबर ते आ की लिखा चेंज रिक्वायर्ड और ओ कितनी आइसिंग हो रही है ओए। हाँ जी गुड मॉर्निंग सारे सत श्री अकाल वेलकम बैक। तुहानू की दिखाइए पै गया नवा आ भी नवा पिया आ भी नवा पिया ते आ भी नवा पिया तिन्ने चीज़ां नवीं पै गई। सो नज़ारे लग गए ने ते हुण अपना प्लान की है इत्थों आपां इत्थों जाना आ अमेरिका नूं खाली ट्रक लैके ते उत्थों चुकना आपां ट्रेलर अपने वाला जिहड़ा उत्थे छड्ड के आंदा आ फिर ओह चक के लिया के इत्थे ते फिर आपां इत्थों ट्रेलर चक के फिर निकल जाना आ। अज दा दिन थोड़ा जिहा लंबा होने वाला आ क्योंकि इहदे करके हुण देखदे आ बॉर्डर ते ट्रैफिक पैंदा कि नहीं। मैं सैटिंग शूटिंग कर ला समान दी रोटी मैं हजे लैके नहीं आया। मैं जो अमेरिका तो वापस आऊँगा मैं नेहा नूं कहना कि उदों आके रोटी दे दो। ठीक है अच्छा दरवाजा आपू बंद हो गया। चलो फिर हवा इन्नी ज़्यादा चलती है ना सारी कल स्नो बहुत ज़्यादा पई है बहुत ही बुरा हाल सीगा ते चलो फिर निकलिए बाबा जी का नाम लैके ट्रक अपना हो गया सैट। हुण बाबा जी मेरी रखे सारा कुछ वधिया वधिया ही रहे। ट्रेलर चक लिया आपां फिर चल पे आ कनेडा वल नूं ते अपना ट्रेलर भी आ गया उत्थे यार्ड दे विच ते इनू ला के वो चक के ते आपां तुरदे बनना आ। ओए होए होए रास्ते च मौसम बड़ा ही ज़्यादा खराब आ। वाशिंगटन का बहुत बुरा हाल आ जिथे स्नो कमी पास आ उत्थे स्नो बहुत ज़्यादा पई आ चेनां रिक्वायर्ड हुई आ। सो पता नहीं कितना हिसाब किताब होऊगा। इत्थे हुण ही वो खड़े सीगे दूजे DOT कहता CBSE वाले CBSE वाले का तो कही ना CBS वाले ते कस्टम बॉर्डर कंट्रोल की कहते आ वो सीगे मैंने देखी भुल ही गया। ते आपां हुण बस इन्हां 2 पेपर दिखाने आ ते आपां बॉर्डर क्रॉसिंग पा देनी पे 10 मिनट 5 मिनट च मैं ट्रेलर कर लिया क्योंकि इंस्पैक्शन करने की लोड़ नहीं सी। मैं पहले ही देखिया सारा कुछ। सो चलो फिर गाइस चलो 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 मैनूं लगदा बारी आ जानी आ। चल टप्प लीए मैं दसदे आ तुहानूं की बनदा इत्थे। आपां वाला अज ट्रेलर लैके चले एक तो ये आ लगा आ एक और लगा आ इहदा प्री ट्रिप जरूरी आ भी अपनी कंपनी का नहीं आ तो लाइट है ब्लिंक हो रही है। डोंट नो लेट्स सी सील लगी है रीफर का लोड है यार अज पता नहीं कितना जाऊ कितना नहीं। इधरों सैट आ सारा ही इधरों भी उत्थों ही मारिया आ उत्थों ही रगड़िया आ थल्ले आ भी डिंगी की आ भी भन्निया आ भी भन्निया सो रिकॉर्डेड आ। चलो फिर निकल गए रोटी पानी मिल गया अपन मैं मैनीफेस्ट लेना लै लवां ते चलते हैं फिर। लो भी मित्रो सारा समान आ गया रोटी पानी नेहा दे गई आ मिठा इन्ना आ गया ना अपने कोल मैं खाना तो घट आ मिठा ही मिठा हो। हाँ जी दो रखिए समान आप लेट बहुत हो जाने यार। केक आ दाला रोटियां केक केक बड़ा स्वाद आ फ्रूट वाला केक आ फ्रूट वाला आप अगे रख देना नाल कॉफी मंगवा ली घरों मैनू आ रही सी नींद थोड़ी थोड़ी ते फिर घरों ही रोटी आ गई आपां नूं कॉफी। उई आ कित्थे रखां यार रोटियां में ज़्यादा ऐतकी लंबा आ गेड़ा ते एक पंगा भी होना यार। मैं आई फील सो सैड तो थानू मैं थोड़े दिनों तक दसूँगा क्यों थोड़े दिनों तक दसांगे की होया की नहीं। पिन्नियां भी आईयां आपां नूं ते ये है डोनट्स जो हम नहीं खाएंगे और टिश्यू पेपर ले आंदा नवा। चलो निकलिए गाइस हीटर हूटर सैट कर लिए भाई। स्नो इन्नी ज़्यादा मिलनी है ना आपां नूं इन्नी ज़्यादा मतलब मैं पागल होने वाला स्नो च कदी चेना पा लवां कदी चेना ला लवां ये कुछ होने वाला अपने नाल। लो भी आप हाईवे चेंज कर लिए अगे का व्यू देखो कितना घैंट है वो समुंदर है सारा ही आह उत्थे पानी पे लाइट देखो कितना पैंदी पई है। ले मैं इधरों यार तां आ मेरा लोड हैगा भारा ते ट्रक ने मारिया चीकां उधरों मैं इधरों निकल चलते हैं स्यापा ना रहूगा। आपां चढ़न वाले आ यार हाईवे केड़ा ही मैं तो हाईवे चेतने थे भाई। अपना ट्रिप बहुत लंबा आ ते मौसम बड़े खराब आ तुहानूं चीज दिखावां च ओ देखो उपर पहाड़ां दे स्नो बस आ ट्रिप च तुसीं स्नो ही देखनी आ मतलब 1000-2000 माइल तो इन्नी ज़्यादा स्नो स्टॉर्म आया ना अगे जिधर नूं आपां चले आ बहुत ही मंदा हाल आ। लो जी आपां हाईवे 99 ते चढ़ गए आ सीधा ही ये बढ़ जाता है अमेरिका दे विच। मैं
ਕਿਹਾ ਯਾਰ weight ਚੈੱਕ ਕਰ ਲਈਏ weight ਸਹੀ ਆ ਕਿ ਨਹੀਂ। ਉਹ ਤਾਂ ਹੈਗਾ ਤਾਂ ਲੱਗਦਾ ਤਾਂ ਸਹੀ ਆ ਕਿਉਂਕਿ weight ਹੈਗਾ ਆਪਣਾ 42000 ਪਾਉਂਡ ਫੁੱਲ weight ਆ। ਦੋਨੇ ਹੀ weight ਆਉਂਦੇ ਹੋਏ ਵੀ ਇੱਕ ਮਿੰਟ ਚੈੱਕ ਕਰ ਲਈਏ ਕਿੰਨਾ ਆ। 55 40 ਚਲੋ ਮੈਂ ਦੇਖ ਕੇ ਦੱਸ। ਬਈ ਆ ਜਿਹੜਾ ਟਰੱਕ ਜਾ ਰਿਹਾ ਧੂਆਂ ਦੇਖੋ ਮਾਰਦਾ ਪਿਆ। ਇਹ ਜਦੋਂ ਜ਼ੋਰ ਲੱਗਦਾ ਪਿਆ ਤਾਂ ਉਦੋਂ ਧੂਆਂ ਮਾਰਦਾ ਪਿਆ ਆ। ਪਤਾ ਨਹੀਂ ਉਹਨੂੰ ਪਤਾ ਲੱਗਦਾ ਕਿ ਨਹੀਂ ਪਤਾ ਲੱਗਦਾ ਤੁਹਾਡੀ ਨੂੰ। ਮੇਰਾ ਟਰੱਕ ਹੀ ਨਹੀਂ ਤੁਰ ਰਿਹਾ ਜਿਹੜਾ ਉਦੋਂ ਬਰੋਬਰ ਜਾ ਕੇ ਉਹਨੂੰ ਦੱਸ ਦੇਵਾਂ। ਬਈ ਟ੍ਰੈਫਿਕ ਚੈੱਕ ਕਰੋ ਮਸੀਂ ਨਿਕਲਿਆ ਇੱਥੋਂ ਮੈਂ ਤੇ ਆਪਾਂ ਹਾਈਵੇ 90 ਲੈ ਰਹੇ ਪਹਿਲਾਂ ਹੈ ਨਾ। ਹੁਣੀ ਜਸਟ ਹੁਣੀ 10 ਮਿੰਟ ਹੋਏ ਆ। ਆਪਣਾ ਚੇਨਾ ਰਿਕੁਆਇਰਡ ਨਹੀਂ ਆ ਹੁਣ। ਉੱਥੇ ਮਿਕਸ ਸਨੋ ਤੇ ਮੀਂਹ ਪੈ ਰਿਹਾ ਇਕੱਠਾ ਤੇ ਆਪਾਂ ਦਵਾ ਦਵਾ ਕੱਢ ਦੇਣੀ ਆ ਹੁਣ। ਉੱਥੋਂ ਟਰੱਕ ਇੱਥੋਂ ਹੈਗੇ ਆ 40 ਕੁ ਮੀਲਾਂ ਆ। ਇੱਕ ਵਾਰੀ ਉਹ ਟੱਪ ਜੀਏ ਫਿਰ ਉਸ ਤੋਂ ਬਾਅਦ ਆਪਾਂ ਨੂੰ ਲਿਵਿੰਗਸਟਨ ਵਗੈਰਾ ਉੱਥੇ ਜੇ ਚੇਨਾਂ ਪਾਉਣੀਆਂ ਪਈਆਂ ਉਹੀ ਆ। ਹੋਰ ਤਾਂ ਕੁਛ ਨਹੀਂ ਪੈਣਾ। ਸੱਚ ਮੁਲਾਨ ਵੀ ਆ ਕਿਉਂਕਿ ਜਿੱਦਾਂ ਜਿੱਦਾਂ ਮੈਂ ਉਧਰ ਨੂੰ ਜਾ ਰਿਹਾ ਆ ਸਨੋ ਵੀ ਉਧਰ ਨੂੰ ਉਦਾਂ ਹੀ ਜਾ ਰਹੀ ਹੈ। ਮੇਰੇ ਅੱਗੇ ਅੱਗੇ ਸਨੋ ਪੈਂਦੀ ਜਾ ਰਹੀ ਆ। ਸੋ ਇਟ ਵਿਲ ਵੀ ਕਰੇਦੀ ਟੁਡੇ। ਪਰ ਜਿੱਥੇ ਤੱਕ ਜਾ ਹੋਇਆ ਆਪਣੀ ਬੁੱਕ ਪਹਿਲਾਂ ਮੁੱਕ ਜਾਣੀ ਆ ਅੱਜ ਕਿਉਂਕਿ ਮੈਂ ਤੁਹਾਨੂੰ ਪਤਾ 1.5 ਘੰਟਾ ਆਉਣ ਟ੍ਰੇਲਰ ਲੈਣ ਆਇਆ ਸੀ ਨਾ ਸਵੇਰੇ। ਸੋ ਐਤਕੀ ਆਪਣੀ ਬੁੱਕ ਥੋੜੀ ਜਿਹੀ ਪਿੱਛੇ ਮੁੱਕ ਜਾਣੀ ਆ। ਸੋ ਦੇਖਤੇ ਹੈ ਕਹਾਂ ਤੱਕ ਜਾਂਦੀ ਹੈ ਬੁੱਕ ਤੁਹਾਨੂੰ ਦੱਸਾਂਗੇ। ਮੈਂ ਪਤਾ ਨਹੀਂ ਮਾਈਕ ਨਹੀਂ ਚਲਾਇਆ ਪਤਾ ਨਹੀਂ ਕਿੱਦਾਂ ਦੀ ਆਵਾਜ਼ ਆਉਂਦੀ ਹੋਣੀ ਆ। ਸੋ ਸੌਰੀ ਫॉर दैट ਗਾਇਜ਼। ਉਹ ਪੈਂਦੀ ਦਾ ਮੋੜ ਆ ਯਾਰ। ਲੋਡ ਪੇਪਰਾਂ ਦੇ ਨਾ ਘੱਟ ਲਿਖਿਆ ਸੀ ਪਰ ਨਹੀਂ ਮੈਨੂੰ ਬਾਅਦ ਚ ਚੇਤੇ ਆਇਆ 42000 ਪਾਉਂਡ weight ਆ। ਮੈਨੂੰ ਚੇਤੇ ਆਇਆ ਕਿ ਰੀਫਰ ਕਿੰਨਾ ਹੀ ਲੋਡ ਫੁੱਲ ਲੋਡ ਹੁੰਦਾ 42000 ਪਾਉਂਡ ਮਤਲਬ। ਸੋ ਅੱਜ ਆਪਣੇ ਕੋਲ ਪੂਰਾ 80000 ਲੋਡ 80000 ਪਾਉਂਡ ਦਾ weight ਆ ਤੇ ਆਪਣੇ ਕੋਲ ਉਹ ਵੀ ਨਹੀਂ ਕਰ ਸਕਦੇ ਕੀ ਉਹਨੂੰ ਕਹਿੰਦੇ ਆ ਤੇਲ ਵੀ ਨਹੀਂ ਪੂਰਾ ਪਵਾ ਸਕਦੇ। ਐਡਾ ਵੱਡਾ ਪੰਗਾ ਪਿਆ ਆ। ਉਹ ਅੱਗੇ ਕਿੰਨਾ ਘੈਂਟ ਲੱਗਦਾ ਪਿਆ ਓਏ। ਵਾਹ ਜੀ ਵਾਹ। ਇਹ ਕਿੰਨੀ ਤੇਜ਼ ਹਵਾ ਚੱਲਦੀ ਹੈ ਨਾ ਚੱਕ ਚੱਕ ਕੇ ਮਾਰਦੀ। ਮੇਰਾ ਤਾਂ ਲੋਡ ਭਾਰਾ ਚੱਲ ਮੇਰਾ ਟਰੱਕ ਨਹੀਂ ਹਿਲਦਾ ਪਰ ਮੇਰਾ ਵੀ ਲੇਨ ਚੋਂ ਬਾਹਰ ਜਾਂਦਾ ਤੇ ਸੋਚੋ ਜਿਹਨਾਂ ਦੇ ਲੋਡ ਹਲਕੇ ਹੋਣੇ ਉਹਨਾਂ ਦਾ ਕੀ ਹਾਲ ਹੁੰਦਾ ਹੋਊਗਾ। ਚਲੋ ਹੁਣ ਸਹੀ ਟਾਈਮ ਤੇ ਪਹੁੰਚੇ। ਮੈਂ ਤਾਂ ਸੀਗਾ ਮੈਂ ਕਿਹਾ ਲੈ ਵੀ ਸਨੋ ਮਿਲੂਗੀ ਸਾਨੂੰ ਵੀ ਪਰ ਬਾਬੇ ਦੀ ਮਿਹਰ ਨਾਲ ਬਚ ਗਏ ਆਪਾਂ। ਪਹਿਲਾਂ ਪਤਾ ਕੀ ਹੋਇਆ ਕੱਲ ਸਰੀ ਇੰਨੀ ਜ਼ਿਆਦਾ ਸਨੋ ਪਈ ਨਾ। ਪਹਿਲਾਂ ਉਹ ਸਨੋ ਪੈ ਕੇ ਮੁੜ ਕੇ ਉਹਦੇ ਉੱਤੇ ਮੀਂਹ ਪੈ ਗਿਆ ਤੇ ਉਹਦੇ ਨਾਲ ਇੰਨਾ ਜ਼ਿਆਦਾ ਗੰਦ ਪਿਆ ਨਾ। ਪਰ ਸਵੇਰ ਤੱਕ ਕਹਿਣ ਨਾਰਮਲ ਹੋ ਗਿਆ ਸੀ। ਮੈਨੂੰ ਤਾਂ ਲੱਗਾ ਮੈਂ ਕਿਹਾ ਲੈ ਵੀ ਸਵੇਰ ਤੱਕ ਪਊਗਾ ਸਿਆਪਾ। ਉਹ ਉੱਤੇ ਦੇਖੋ ਕਿੱਦਾਂ ਚਿੱਟੇ ਹੀ ਹੋਏ ਪਏ ਆ ਪਹਾੜ। ਪਰ ਹੁਣ ਇੱਕਦਮ ਹੀ ਇੱਥੇ ਟੈਂਪਰੇਚਰ ਉੱਪਰ ਚਲ ਗਿਆ ਪਤਾ ਨਹੀਂ ਕਾਹਦੋਂ। ਇੱਥੇ 11 ਇੰਚ ਸਨੋ ਦੱਸੀ ਆ ਅੱਜ ਰਾਤ ਨੂੰ। ਭਾਈ ਏਦਾਂ ਦੇ ਚੇਨਾ ਪਾ ਕੇ ਤੁਰੇ ਆ ਯਾਰ। ਪਾਣੀ ਚੱਕ ਰਹੇ ਪਾਣੀ ਥੋੜਾ ਲੈ ਕੇ ਲਾਇਆ ਨਾ। ਚੇਨਾ ਰਖਵਾਈਆਂ ਇੱਥੇ ਮੈਂ ਤਾਂ ਇਹਨਾਂ ਦੇ ਯਕੀਨ ਨਹੀਂ ਕਰਦਾ। ਮੈਂ ਆਨਲਾਈਨ ਕਰ ਦਿੰਦਾ ਕਿਉਂਕਿ ਐਵਰੀ 5 ਮਿੰਟ ਚ ਉੱਥੇ ਅਪਡੇਟ ਆਉਂਦੀ ਆ ਹਨਾ। ਮੈਂ ਉਹਦੇ ਤੇ ਚੈੱਕ ਕੀਤਾ ਸੀ ਕਿਉਂਕਿ ਇਹਨਾਂ ਦਾ ਤਾਂ ਕੋਈ ਭਰੋਸਾ ਹੀ ਨਹੀਂ ਆ। ਇਹ ਤਾਂ ਜਦੋਂ ਧੁੱਪ ਨਿਕਲੀ ਹੁੰਦੀ ਤਾਂ ਵੀ ਨਿਕਲੀ ਛੱਡ ਦਿੰਦੇ ਆ। ਟਾਇਰ ਚੇਂਜ ਦਾ ਰਿਕੁਆਇਰਡ। ਓ ਮਾਈ ਗॉड ਇਦਾਂ ਟਾਇਰਾਂ 'ਚੋਂ ਆਵਾਜ਼ਾਂ ਆਉਂਦੀਆਂ ਨਾ ਛਾਂ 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 ਚੀਜ਼ਾਂ ਪਾਈਆਂ ਜਿਹੜੀਆਂ। ਬਾਈ ਚੈੱਕ ਕਰੋ ਇੱਥੇ ਬਹੁਤ ਸਨੋ ਪਈ ਆ। ਮੈਂ ਕਿਉਂਕਿ ਕੱਲ ਦਾ ਚੈੱਕ ਕਰਨ ਲੱਗਾ ਆ ਵਾਲਾ ਰੂਟ। ਮੈਨੂੰ ਪਤਾ ਹੀ ਮੈਂ ਕੰਮ ਤੇ ਜਾਣਾ ਹੈ ਨਾ ਤੇ ਮੈਂ ਕੱਲ ਦਾ ਚੈੱਕ ਕਰਨ ਲੱਗਾ ਸੀ। ਪਰ ਬਾਈ ਗੁੱਡ ਲੱਕ ਇੱਥੇ ਕੁਛ ਨਹੀਂ ਆ ਇਸ ਵੇਲੇ ਕਲੀਨ ਹੋ ਗਿਆ ਹੈ ਨਾ। ਪਰ ਹੈਗਾ ਆ ਇੰਨਾ ਨਹੀਂ ਆ ਸਾਈਡਾਂ ਦਾ ਹੀ ਆ ਹੁਣ ਜੋ ਵੀ ਰਹਿ ਗਿਆ। ਰੋਡ ਸਾਰਾ ਸੈੱਟ ਆ। ਆਪਾਂ ਨਿਕਲ ਜਾਣਾ ਇੱਥੋਂ ਆਰਾਮ ਨਾਲ। ਮੈਂ ਤਾਂ ਟੈਨਸ਼ਨ ਹੋਈ ਸੀ ਮੈਂ ਕਿਹਾ ਯਾਰ ਸਨੋ ਦੇ ਵਿੱਚ ਚਲਾਉਣਾ ਪੈਣਾ ਟਰੱਕ। ਮਤਲਬ ਆ ਮੇਨ ਯਾਰ ਅਪ ਹਿਲ ਤੇ ਡਾਊਨ ਹਿਲ ਦੀ ਟੈਨਸ਼ਨ ਆ। ਉਹ ਚੜ ਜਾਓ ਉੱਤਰ ਜਾਓ ਫੇਰ ਨਹੀਂ ਕੋਈ ਵੀ ਟੈਨਸ਼ਨ ਹੈਗੀ ਚੇਨਾਂ ਦੀ। ਉੱਥੇ ਹੀ ਆ ਮੇਨ ਪੰਗਾ। ਹੁਣ ਤਾਂ ਨਜ਼ਾਰੇ ਲੱਗ ਗਏ ਆਪਾਂ ਨੇ। ਆ ਦੇਖ ਲਓ ਮੈਲਟ ਹੋਈ ਜਾਂਦੀ ਆ ਸਨੋ। ਮੀਂਹ ਪੈ ਪੈ ਕੇ ਨਾ ਖੁਰੀ ਜਾਂਦੀ ਆ ਸਨੋ। ਭਾਈ ਆਹ ਹਾਲ ਹੋਇਆ ਇੱਥੇ। ਮਤਲਬ ਮੀਂਹ ਤੇ ਸਨੋ ਮਿਕਸ ਹੋ ਰਹੀ ਆ। ਦੇਖੋ ਉੱਪਰ ਕਿੱਦਾਂ ਸਨੋ ਕੰਧ ਦੇ ਉੱਤੋਂ ਲਾਉਂਗੀ ਉਹ
ਇਹ ਡਿੱਗਦੀ ਆ ਥੱਲੇ ਨੂੰ। ਮੇਰਾ ਲੋਡ ਭਾਰਾ, ਮੈਂ ਤਾਂ ਆਰਾਮ ਨਾਲ ਤੁਰਿਆ ਆ, ਪਰ ਥੱਲੇ ਨਾ ਸਲਸ਼ ਆਇਆ, ਹੋਰ ਕੁਛ ਨਹੀਂ ਆ, ਸਲਸ਼ ਹੀ ਬਣ ਗਿਆ ਥੱਲੇ। ਓ ਯਾਰ ਸੋਹਣਾ ਦੇਖੋ ਕਿੰਨਾ ਲਾਉਂਦਾ। ਹੁਣੀ ਜੇ ਕਿਤੇ ਚੇਨਾ ਪਾਉਣੀਆਂ ਮੈਂ ਤੇ ਮੈਂ ਗਾਲਾਂ ਕੱਢਣੀਆਂ ਹੈਗੀਆਂ। ਓਏ ਰਾਈਟ ਲੇਨ ਬੰਦ ਆ, ਆ ਲਿਖ ਕੇ ਵੀ ਨਹੀਂ ਲਾਇਆ। ਚੱਲ ਆਪਾਂ ਹੁਣ ਇਸੇ ਲੇਨ ਚੱਲਦੇ ਆ। ਉਹ ਲੇਨ ਵਿੱਚ ਬੰਦ ਹੋ ਰਹੀ ਆ। ਉਹ ਤੁਹਾਡੀ ਹੁਣ ਨਾ ਆਈਸਿੰਗ ਡਿੱਗਣ ਲੱਗ ਪਈ ਆ, ਆਈਸਿੰਗ ਹੋ ਰਹੀ ਆ, ਆਵਾਜ਼ ਆ ਰਹੀ ਆ ਮੈਨੂੰ। ਤੁਹਾਡੀ ਨੇ ਤਾਂ ਗੰਦੀ ਹੁੰਦੀ, ਆਈਸਿੰਗ ਤਾਂ ਬਹੁਤ ਗੰਦੀ ਹੁੰਦੀ ਆ। ਓਕੇ ਚੜ ਜਾ ਚੜਾਈਆਂ। ਉਹ ਕਿੰਨੀ ਆਈਸਿੰਗ ਹੋ ਰਹੀ ਆ ਓਏ। ਟੈਂਪਰੇਚਰ ਮਾਈਨਸ ਚ ਆ, ਸਨੋ ਨਹੀਂ ਪੈ ਰਹੀ, ਬਰਫ ਹੀ ਡਿੱਗਦੀ ਆ, ਪੂਰਾ ਡਿੱਗਦਾ ਪਿਆ ਆ। ਵਾਹ ਵੀ ਮਿੱਤਰੋ, ਉਹ ਨਾ ਜਾ ਉਧਰਲੀ ਲੇਨ ਚ ਭਰਾ, ਲੇਨਾਂ ਬੰਦ ਹੋ ਰਹੀਆਂ ਆ। ਮੈਨੂੰ ਦੇਖ ਰਾਈਟ ਲੇਨ ਚ ਯਾਰ ਪਾਸ ਕਰ ਰਿਹਾ ਬੰਦਾ, ਕੀ ਕਵਾਂ ਇਹਨੂੰ ਹੁਣ ਮੈਂ। ਆਈ ਹੈਵ ਅ ਰੀਜ਼ਨ ਤਾਂ ਹੀ ਇੱਧਰ ਤੁਰਿਆ ਆ। ਦੇਖਿਆ ਹੁਣ ਹੀ ਆਉਣਾ ਬੇਵਕੂਫਾ। ਹਾਂ ਹੀ ਆ ਵਿਆ, ਉਹਰੇ ਲੇਨਾਂ ਬੰਦ ਹੁੰਦੀਆਂ ਆ। ਬੇਵਕੂਫ ਯਾਰ, ਸਾਹ ਉਧਰਲੀ ਲੇਨ ਬੰਦ ਤਾਂ ਹੀ ਤਾਂ ਇੱਧਰਲੀ ਲੇਨ ਚ ਤੁਰਿਆ ਉਹ ਬੰਦਾ। ਕਿੱਥੇ ਤੱਕ ਸਨੋ ਆ ਤੇ ਬੰਦ ਹੀ ਹੋ ਗਈ ਇੱਕ ਤਰ੍ਹਾਂ ਦੀ ਅੱਧੀ ਲੇਨ। ਉਹ ਤੁਹਾਡੀ ਨੂੰ ਮੈਨੂੰ ਆ ਗਿਆ ਫੋਨ, ਮੈਂ ਤਾਂ ਟਾਈਮ ਲੈਪਸ ਬਣਾਤਾ। ਮੈਂ ਸੱਚੀ ਲੋਡ ਭਾਰਾ ਕਿੰਨਾ ਵਧੀਆ ਆ, ਸਲਿੱਪਰੀ ਆ ਥੋੜਾ ਜਿਹਾ, ਉਹ ਉੱਤੇ ਸਲਿੱਪਰੀ ਸੀਗਾ, ਸਹੀ ਆ। ਇੱਥੇ ਸਨੋ ਲੱਗੇ ਹੋ ਆ ਹਟਾਉਣ, ਇੱਥੇ ਸਕੀ ਵਾਲਿਆਂ ਦੇ ਤਾਂ ਲੱਗ ਗਏ ਆ ਨਜ਼ਾਰੇ, ਪਰ ਟੈਂਪਰੇਚਰ ਇੱਥੇ ਪਲੱਸ 'ਚ ਚਲ ਗਿਆ। ਹੁਣ ਟੈਂਪਰੇਚਰ ਟਿਕ ਹੀ ਨਹੀਂ ਰਿਹਾ ਐਤਕੀ, ਪਰ ਹੁਣ ਮੈਨੂੰ ਮੋਰੇ ਆ ਕੇ ਪਤਾ ਨਹੀਂ ਕੀ ਕੁਛ ਮਿਲਣਾ ਆ, ਪਤਾ ਨਹੀਂ ਵਧੀਆ ਮਿਲੂ ਜਾਂ ਮਾੜਾ ਮਿਲੂ, ਫਿਲਹਾਲ ਮੈਨੂੰ ਪਤਾ ਨਹੀਂ ਆ। ਹੋਪ ਫॉर द बेस्ट। पर सोना देखो कितना लगता ना, चिट्टा यार, लुकिंग ब्यूटीफुल। ओके वारी ਉੱਥੇ ਜਿਹੜੇ ਹਲਕੇ ਲੋਡ ਵਾਲੇ ਆ ਉਹਨਾਂ ਲਈ ਸ਼ਾਇਦ ਚੇਨਾਂ ਦਾ ਫਾਇਦਾ ਹੋ ਜਵੇ, ਕੀ ਪਤਾ ਹਲਕੇ ਟਾਇਰ ਤੋਂ ਤਾਂ ਸਲਿੱਪ ਕੱਢ ਜਵੇ ਟਾਇਰ, ਪਰ ਸਹੀ ਸੀ ਫਿਰ ਵੀ। ਮੈਨੂੰ ਜੇ ਚੇਨਾਂ ਪਾਉਣੀਆਂ ਪਈਆਂ ਵੀ ਰਾਤ ਨੂੰ, ਮੈਨੂੰ ਜਿੱਥੇ ਤੱਕ ਲੱਗਦਾ ਮੈਨੂੰ ਆਈਡਾਹੋ ਦੇ ਵਿੱਚ ਜਾ ਕੇ ਨਾ, ਮੰਟਾਨਾ ਤੇ ਆਈਡਾਹੋ ਦੇ ਬਾਰਡਰ ਤੇ, ਉੱਥੇ ਜਾ ਕੇ ਚੇਨਾਂ ਪਾਉਣੀਆਂ ਪੈਣੀਆਂ ਜੇ ਪਾਉਣੀਆਂ ਪਈਆਂ ਤਾਂ। ਬਾਕੀ ਪਤਾ ਨਹੀਂ ਕਿ ਕਿੰਨੇ, ਮੈਂ ਉੱਥੇ ਦਾ ਨਾ ਜੇ ਪ੍ਰੋਪਰ ਉਹ ਨਹੀਂ ਚੈੱਕ ਕੀਤਾ, ਮੈਂ ਜਦੋਂ ਲਾਗੇ ਜਾਊਂਗਾ ਉਦੋਂ ਇੱਕ ਵਾਰੀ ਚੈੱਕ ਕਰੂੰਗਾ। ਆਹ ਦੇ ਚੇਨਾਂ ਡਿੱਗੀਆਂ, ਹਾਏ ਚੇਨ ਦੇ ਉੱਤੋਂ ਟਾਇਰ ਲੰਘ ਗਿਆ। ਆ ਚੇਨਾਂ ਜਿਹੜੀਆਂ ਸਹੀ ਨਹੀਂ ਲੱਗੀਆਂ ਹੁੰਦੀਆਂ ਟੁੱਟ ਕੇ ਡਿੱਗ ਜਾਂਦੀਆਂ ਆ। ਬਈ ਉੱਧਰ ਪੁਲਿਸ ਵਾਲਾ ਹੀ ਆਈ, ਉਹ 2 ਟਰੱਕ ਤੀਜੀ ਲੇਨ 'ਚ ਤੁਰੇ ਹੋਆ, ਪਰ ਅੱਜ ਕੁਛ ਨਹੀਂ ਕਹਿਣਾ ਕਿਉਂਕਿ ਤੀਜੀ ਲੇਨ ਬੰਦ ਹੋਈ ਹੋ ਸੀਗੀ, ਥੱਲੇ ਵਾਲੀ ਬੰਦ ਹੋਈ ਸੀ, ਤਾਂ ਕਰਕੇ ਉੱਪਰਲੀ ਓ ਯਾਰ ਘੈਂਟ ਲੱਗਦਾ ਨਾ ਤਾਂ। ਮੇਰੇ ਮੋਰਲੇ ਮੈਂ ਟਾਇਰ ਦਿਖਾ ਕੇ ਆਇਆ, ਮੇਰੇ ਸਿਰਫ 10,000 ਮਾਈਲ ਚੱਲਣੇ ਆ ਟਾਇਰ, ਉਹ ਵੀ ਇੱਕ ਵਾਰੀ ਪਲਟੀ ਜੇ ਮਰਵਾ ਦੇਵਾਂ। ਮੈਂ ਸੋਚਦਾ ਪਿਆ ਆ ਕੇ ਨਾ ਟਾਇਰਾਂ ਨੂੰ ਪਲਟੀ ਮਰਵਾ ਕੇ ਤੇ 10,000 ਚਲਾ ਕੇ ਲਹਾ ਕੇ ਪਵਾ ਹੀ ਦੇਣੇ ਨਵੇਂ, ਰਿਸਕ ਨਹੀਂ ਲੈਣਾ। ਮੇਰੇ ਥੋੜਾ ਹੀ ਰਹਿ ਗਿਆ, ਉਹਦਾ ਟਰੈਡ ਥੋੜਾ ਰਹਿ ਗਿਆ ਆ। ਆ ਦੇਖ ਹੋਰ ਚੇਨ ਪਈ, ਉਹ ਚੇਨਾਂ ਹੀ ਟੁੱਟ ਡਿੱਗੀਆਂ। ਬਈ ਪੂਰੇ ਜੋਰਾਂ ਨਾਲ ਆਈਸ ਰੇਨ ਹੋ ਰਹੀ ਆ ਪ੍ਰੋਪਰ, ਇਹਨੇ ਥੱਲੇ ਖਲਾਰਾ ਪਾਉਣਾ ਆ। ਤੁਹਾਡੀ ਉੱਪਰਲੀ ਲੇਨ 'ਚ ਤਾਂ ਜਾਣ ਦਾ ਕੋਈ ਫਾਇਦਾ ਹੀ ਨਹੀਂ, ਸਲਿੱਪਰੀ ਹੋ ਗਈ ਆ, ਹੁਣ ਨਹੀਂ ਬਣਨਾ ਉੱਚ।
ਉਹ ਟਰੱਕ ਨੇ ਨਾ ਸਨੋ ਦਾ ਉਹਦੇ ਟਾਇਰ ਨੇ ਇੰਨੀ ਮੋਟੀ ਸਨੋ ਦੀ ਪਰਤ ਮਾਰੀ ਮੇਰੇ ਟਾਇਰਾਂ ਦੇ ਉੱਤੇ ਚੱਕ ਕੇ। ਬਾਈ ਉਹ ਦੇਖ ਲਓ ਗੱਡੀਆਂ ਨੂੰ ਵੀ ਚੇਨਾਂ ਪਾਉਂਦੇ ਆ, ਕਿਉਂਕਿ ਕਈ ਥਾਂ ਤੇ ਮੈਨੂੰ ਲੱਗਦਾ ਉਧਰੋਂ ਹਜੇ ਮੇ ਵੀ ਚੇਨਾਂ ਰਿਕੁਆਇਰਡ ਹੋਣਗੀਆਂ। ਕਈ ਵੇਲੇ ਹੁੰਦਾ ਇੱਕ ਸਾਈਡ ਬੰਦ ਕਰ ਦਿੰਦੇ, ਇੱਕ ਸਾਈਡ ਕਹਿ ਦਿੰਦੇ ਆ, ਤੇ ਜਾਂ ਉੱਪਰ ਬੋਰਡ ਫੋਲੋ ਕਰਦੇ ਹੋਊਗੇ, ਉਹ ਬੋਰਡ ਸਹੀ ਨਹੀਂ ਹੁੰਦੇ ਕਈ ਵੇਲੇ। ਤੇ ਹੁਣ ਕੀ ਇਹ ਦੇਖ ਲਓ ਗੱਡੀਆਂ ਚੇਨਾਂ ਚੜ੍ਹਦੀਆਂ ਨਹੀਂ ਆ ਉੱਥੇ ਗੱਡੀਆਂ ਵੀ। ਆਪਣੇ ਤਾਂ ਸਨੋ ਟਾਇਰ ਪਾ ਲੈਂਦੇ ਆ ਨਾ, ਜਾਂ ਇੱਥੇ ਕਹਿੰਦੇ ਵਿੰਟਰ ਟਾਇਰ ਐਡਵਾਈਸ ਜੋ ਸਨੋ ਆ ਗਈ ਹੁਣ। ਕਿੰਨੀ ਜੀ ਸਨੋ ਪੈ ਰਹੀ ਆ, ਗਲਿਚ ਵਾਲੀ। ਕੋਈ ਵਿਊ ਚੈੱਕ ਕਰੋ ਕਿੰਨਾ ਘੈਂਟ ਆ। ਉਹ ਤੁਹਾਡੀ ਬਈ ਟੈਂਪਰੇਚਰ ਪਲੱਸ ਗਿਆ ਨਾ, ਦਰਖਤਾਂ ਦੇ ਸਨੋ ਦੇਖੋ ਕਿੱਦਾਂ ਝੜ ਰਹੀ ਆ। ਬਈ ਅੱਗੇ ਪਿੱਛੇ ਕਰ ਲਾ। ਸਵਿਫਟ ਜਾ ਰਿਹਾ, ਸਵਿਫਟ। ਇਹਦੇ ਨਾਲ ਨਹੀਂ ਜਾਣਾ ਆਪਾਂ, ਇਹ ਤੋਂ ਅੱਗੇ ਪਿੱਛੇ ਹੀ ਜਾਵਾਂਗੇ। ਔਰ ਮੈਨੇ ਬਾਈ ਕੋਈ ਵੀ ਗੱਡੀ ਵਾਲਾ ਆ ਨਾ, ਜਿਹੜੇ ਗੱਡੀ ਚਲਾਉਂਦੇ, ਜਿਹੜੇ ਨਹੀਂ ਟਰੱਕ ਚਲਾਉਂਦੇ, ਜਿਹੜੇ ਟਰੱਕ ਚਲਾਉਂਦੇ ਉਹਨਾਂ ਨੂੰ ਪੁੱਛ, ਇੱਦਾਂ ਕੋਈ ਆ ਨਾ ਨਾਲ ਚੱਲਦਾ ਰਹਿੰਦਾ ਟਰੱਕ ਦੇ ਨਾਲ, ਇੰਨਾ ਖਤਰਨਾਕ ਆ ਨਾ ਉਹ ਚੱਲਣਾ। ਆ ਜਾ ਯਾਰ, ਇੰਨੀ ਸਾਈਡ ਦਿੱਤੀ, ਉਹ ਮੋਰੇ ਚੇਨਾ ਚੂਨਾ ਲਾ ਰਿਹਾ ਹੋਣਾ, ਆਉਣਾ ਹੀ ਨਹੀਂ ਅਸੀਂ। ਪਤਾ ਨਹੀਂ ਗੱਡੀਆਂ ਵਾਲੇ ਕਿਉਂ ਨਹੀਂ ਸਮਝਦੇ। ਇੰਨੀਆਂ ਵੀਡੀਓ ਵੀ ਆਉਂਦੀਆਂ ਤਾਂ ਟਾਇਰ ਪਾਟ ਜੇ ਜਾਂ ਕੁਛ ਵੀ ਹੋ ਜਵੇ, ਟਰੱਕ ਕੰਟਰੋਲ ਖੋ ਜਵੇ, ਤਾਂ ਪਹਿਲਾਂ ਨੇ ਗੱਡੀ ਲਪੇਟਣੀ ਆ। ਪਤਾ ਨਹੀਂ ਲੋਕੀ ਸਮਝਦੇ ਹੀ ਨਹੀਂ ਆ ਚੀਜ਼ ਨੂੰ। ਗੱਡੀਆਂ ਵਾਲੇ ਨਾ ਐਨ ਪ੍ਰੋਪਰ ਨਾਲ ਤੁਰੇ ਰਹਿੰਦੇ ਆ। ਮੈਂ ਇਹ ਨਹੀਂ ਕਹਿੰਦਾ ਅੱਗੇ ਕਰ ਲਓ ਜਾਂ ਪਿੱਛੇ ਕਰ ਲਓ, ਹਨਾ। ਗੱਡੀ ਤਾਂ ਮਾੜੀ ਰੇਸ ਦਿੱਤੀ, ਅੱਗੇ ਹੋ ਜਾਣਾ ਇਹਨੇ, ਟਰੱਕ ਨੇ ਨਹੀਂ ਹੋਣਾ, ਹਨਾ। ਮਾਹੌਲ ਦੇਖੋ ਵੀ ਇੱਥੇ ਦਾ, ਉਹ ਤੁਹਾਡੀ ਨੂੰ ਬਈ ਆਮਸੋ ਲੱਗੀ ਕਿ ਚੇਨਾਂ ਨਹੀਂ ਪਾਉਣੀਆਂ ਪਈਆਂ। ਠੰਡ ਬੜੀ ਆ ਯਾਰ ਬਾਹਰ, ਠੰਡ ਵਾਲਾ ਗਲਿਚ ਹੁੰਦਾ, ਮੈਂ ਲਿਪੜ ਜਾਣਾ ਹੈਗਾ। ਆਈ ਹੋਪ ਕਿ ਚੇਨਾਂ ਨਾ ਹੀ ਕੱਢਣੀਆਂ ਪੈਣ ਆਪਾਂ ਨੂੰ, ਏਦਾਂ ਹੀ ਸੈੱਟ ਰਵੇ ਕੰਮ। ਵਾਹ ਵੀ ਮਿੱਤਰੋ, ਇੱਥੇ ਵੀ ਚੰਗੀ ਪਈ ਆ ਯਾਰ ਸਨੋ। ਅੱਜ ਤੇ 11 ਇੰਚ ਸਨੋ ਦੱਸੀ ਆ। ਮੈਂ ਤਾਂ ਉਹੀ ਸੋਚ ਬਈ ਮੈਂ ਬੁੱਧਵਾਰ ਤੱਕ ਘਰੇ ਆਉਣਾ, ਵਾਪਸ ਆਉਣਾ ਆ। ਅੱਜ ਸੋਮਵਾਰ ਆ, ਪਤਾ ਨਹੀਂ ਆ ਹੋਊ ਕਿ ਨਹੀਂ ਯਾਰ। ਮਤਲਬ ਹੋ ਜਾਣੀ 34 ਪੈ ਕੇ, ਮਤਲਬ ਜੇ ਲੋਡ ਲਿੱਥ ਵੀ ਗਿਆ, ਚੱਕ ਵੀ ਹੋ ਗਿਆ, ਆ ਤਾਂ ਹੋ ਜਾਣਾ ਆ। ਪਤਾ ਨਹੀਂ ਬਾਕੀ ਕੀ ਬਣੂ ਕੀ ਨਹੀਂ। I have some really important work, that's why I want to come back home on Wednesday। ਬਾਕੀ ਪਤਾ ਨਹੀਂ ਕੀ ਬਣੂ ਕੀ ਨਹੀਂ। ਆ ਬਾਈ ਮੇਰਾ ਲੱਗਦਾ ਖਾਲੀ ਆ ਇਹਦਾ ਰੀਫਰ। ਉਹ ਪਿਛਲਾ ਡੋਰ ਖੁੱਲਾ ਛੱਡਿਆ ਆ। ਉਹ ਪਤਾ ਨਹੀਂ ਯਾਰ, ਮੈਂ ਰੀਫਰ ਇੰਨਾ ਚਲਾਇਆ ਨਹੀਂ, ਮੈਨੂੰ ਇੰਨੀ ਇਹਦੀ ਨੌਲੇਜ ਨਹੀਂ ਆ। ਜਿਹੜੀ ਚੀਜ਼ ਦੀ ਨੌਲੇਜ ਆ ਨਹੀਂ, ਉਹਦਾ ਆਪਾਂ ਗਿਆਨ ਨਹੀਂ ਦੇਣਾ। ਬਹੁਤ ਜਾਣਿਆਂ ਦਾ ਖੁੱਲੇ ਦੇਖੇ ਆ ਰੀਫਰ ਆ। ਤੁਸੀਂ ਦੇਖ ਵੀ ਸਕਦੇ ਆ, ਦੇਖੋ ਆ ਜਿਹੜੀ ਉਹ ਬਲੈਕ ਜੀ ਆ, ਜਿਹੜੀ ਤਾਕੀ ਖੁੱਲੀ ਆ, ਇਹਦੀ ਗੱਲ ਕਰਦਾ ਮੈਂ। ਉਹ ਦੇਖੋ ਖਾਲੀ ਹੋਣਾ ਇਹਦਾ, ਉਹਦੇ ਟਾਇਰ ਵੀ ਨਹੀਂ ਦੱਬੇ ਹੋਏ, ਇਹਦਾ ਮਤਲਬ ਖਾਲੀ ਆ ਟਰੈਕਟਰ। ਡਿੱਗਦੇ ਆ ਸਨੋ ਦੇ। ਮੇਰੀ ਵੀ ਨਵੀਂ ਫੇਅਰਿੰਗ ਸਾਰੀ ਗੰਦੀ ਹੋ ਗਈ ਹੋਣੀ ਆ। ਬਾਈ ਲਾਵਾ ਵਾਲਿਆਂ ਨੇ ਵੀ ਵਾਸ਼ਿੰਗ ਪੁਆਇੰਟ ਸ਼ੁਰੂ ਕਰਤਾ। ਆਪਾਂ ਹੁਣ ਲੱਭਣਾ ਆ ਜਾਏ ਐਤਕੀ ਰਾਸਤੇ 'ਚ ਕੋਈ ਲਾਵਾ ਵਾਲਾ ਵਾਸ਼ਿੰਗ ਪੁਆਇੰਟ ਪਿਆ ਨਾ, ਉੱਥੋਂ ਟਰੱਕ ਧਵਾ ਕੇ ਦੇਖਾਂਗੇ। ਮੇ ਵੀ ਉਹਨਾਂ ਦੇ ਨਾ ਪੁਆਇੰਟ ਵਗੈਰਾ, ਜਿਹੜੇ ਆਪਣੇ ਕੋਲ ਪੁਆਇੰਟਸ ਹੁੰਦੇ ਆ, ਉਹ ਯੂਜ਼ ਹੋ ਜਾਂਦੇ ਆ। ਜੇ ਉਹ ਯੂਜ਼ ਹੋ ਗਏ ਫਿਰ ਤਾਂ ਆਪਣੇ ਨਜ਼ਾਰੇ ਲੱਗੇ, ਕਿਉਂਕਿ ਮੇਰੇ ਕੋਲ ਤਾਂ ਉੱਦਾਂ ਹੀ ਪੁਆਇੰਟ ਬਹੁਤ ਇਕੱਠਾ ਹੋਇਆ ਆ। ਦੇਖ ਲਾਂਗੇ ਕਿੱਦਾਂ ਹੁੰਦੀ ਆ। भाई 40 नंबर तो स्नो शुरू हुई आ, है तक 72 नंबर नहीं आया। सारा ही स्नो नाल भरिया, तो होर स्नो पै रही आ। बट वी आर आउट ऑन गुड टाइम। ਵੱਡਿਆ ਕਾਲਿਆ, ਲੈ ਜਾ ਮੋਰੇ, ਕਿੱਥੇ ਜਾਣਾ? ਜਾ ਪਾੜ ਦੇ ਵਿੱਚ। ਇਹ ਵੀ ਕਿਸੇ ਰੀਜ਼ਨ ਨਹੀਂ ਹੌਲੀ ਤੁਰਿਓ ਆ ਪਤੰਦਰਾ। ਮੈਂ ਇੰਨਾ ਫਰਕ ਤਾਂ ਰੱਖਿਆ ਯਾਰ, ਬ੍ਰੇਕ ਲੱਗ ਜਾਵੇ ਹੋਰ ਕੁਛ ਨਹੀਂ ਆ। ਲਿਆਉਣ ਨੂੰ ਤਾਂ ਮੈਂ ਅੱਗੇ ਹੋਰ ਟਰੱਕ ਲੈ ਕੇ ਜਾ ਸਕਦਾ ਆ, ਬਟ ਆਈ ਕੈਪਟ ਮਾਈ ਸੇਫ ਡਿਸਟੈਂਸ।
भाई अगे का नज़ारा देखो कितना घैंट आ रहा, तुम दिखाना जूम करके। वो चेक करो पहाड़ के उपर धुप पै रही है उधर। हवा चलती चिल्ड। आप करन लगे अपना वेट है सिर्फ 1000 फुट अपने को। आप ट्रक ही डीजल पाना आ 120 गैलन टैंक च पानिया, 60 उधरले टैंक च पानिया। उस तो बाद की करना 10 गैलन सिर्फ आप पानिया रीफर के 10 पानी होने जो आप पूरा 140 गैलन तेल पाना है। वो अपना 1000 बॉडी वेट करना है। तो मेरे को छोटा टैंक है इधर, मैं खड़ा मैंने पता लग जूगा 85 गैलन हो गई। मैंने 120 तो रोकना है, तो घट ही रखी है क्योंकि हजे डैफ नहीं होना। इन्ना मजा आया ना ढक्कन खोलण च, क्या फीलिंग सी। ਹੁਣ ਨਾ ਕੋਈ ਪੱਟ ਕੇ ਲੈ ਜਾਏ ਵੀ ਫੀਲਿੰਗ ਲੈਂਦੇ ਲੈਂਦੇ ਜੀ। ਚਲੋ ਮੈਂ ਕੋਲ ਵੀ ਜੰਮ ਗਈ ਠੰਡੀ ਠੰਡ ਆਣਾ। ਇੱਧਰ ਲੁੱਟੀ ਦਾ ਪਾਰਕ ਕਰਕੇ ਸੋ ਗਏ ਆ ਤੇ ਆਪਾਂ ਨੂੰ ਸ਼ੋਅ ਕਰ ਰਹੇ ਆ ਵਿੰਟਰ ਸਟਾਰਮ ਅੱਗੇ ਤਗੜੇ ਆ। ਦੇਖੋ ਓ ਮਾਈ ਗੁੱਡਨੈਸ ਬਾਈ, ਓ ਇੰਨੀ ਠੰਡ ਬਾਹਰ ਦਾ ਬਹੁਤ ਬੁਰਾ ਹਾਲ ਸੀ। ਸੋ ਹੁਣ ਆਪਾਂ ਕੀ ਕੀਤਾ ਆ, ਟਰੱਕ ਦੇ ਵਿੱਚ ਪਵਾਇਆ ਆਪਾਂ 112 ਗੈਲਨ। ਠੀਕ ਆ ਜੀ, ਦੋਨੇ ਟੈਂਕਾਂ ਚ ਅੱਧਾ ਅੱਧਾ ਪਾਤਾ ਤੇ ਡੈਫ ਫੁੱਲ ਕਰ ਲਿਆ। ਡੈਫ ਫੁੱਲ ਤਾਂ ਕੀਤਾ ਇਹਨੂੰ ਸੈਂਸਰ ਦਾ ਬਹੁਤ ਪੰਗਾ ਪੈਂਦਾ, ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਬਹੁਤ ਵਾਰੀ। ਵੋਲਵੋ 'ਚ ਸੈਂਸਰ ਦੀ ਆ ਜਾਂਦੀ ਆ ਪ੍ਰੋਬਲਮ। ਸੋ ਆਪਾਂ ਸੈਂਸਰ ਡੈਫ ਫੁੱਲ ਕਰਤਾ ਆ। ਡੀਜ਼ਲ ਮਤਲਬ ਤਕਰੀਬਨ ਫੁੱਲ ਆ 286 ਗੈਲਨ। ਉਹਦਾ ਇਹਦਾ ਵੱਡਾ 300 ਤੋਂ ਜ਼ਿਆਦਾ ਗੈਲਨਾਂ ਦਾ ਟੈਂਕ ਆ ਤੇ 286 ਗੈਲਨਾਂ ਹੋ ਗਿਆ ਟੋਟਲ। ਇੱਚ ਜਿਹੜਾ ਸ਼ੋਅ ਕਰ ਰਿਹਾ ਆ ਮਤਲਬ ਫੁੱਲ ਹੀ ਆ, ਸੂਈ ਐਨ ਉੱਪਰ ਗਈ ਆ। ਉਹ ਤੋਂ ਮਾੜੀ ਜੀ ਥੱਲੇ ਆ ਤੇ ਮਾੜਾ ਟਰੱਕਾਂ ਕਰ ਲਈਏ, ਗਾਲਾਂ ਕੱਢੂਗੇ, ਤੇਲ ਪਾ ਲੂਗਾ ਕੋਈ। ਤੇ ਤੀਜੇ ਨੰਬਰ ਤੇ 15 ਗੈਲਨ ਆਪਾਂ ਡੀਜ਼ਲ ਦੀਆਂ ਪਾਤੀਆਂ ਰੀਫਰ ਦੇ ਵਿੱਚ। ਉਹਦਾ ਰੀਜ਼ਨ ਕੀ ਆ, ਮੈਂ ਹਨਾ ਹਾਈਵੇ ਦੇਖ ਕੇ ਜਿਹੜਾ ਹਾਈਵੇ ਦਾ ਹੈਗਾ ਬਹੁਤ ਹੀ ਜ਼ਿਆਦਾ ਮੰਦਾ ਹਾਲ ਜਿੱਥੋਂ ਆਪਾਂ ਜਾਣਾ ਆ। ਤੇ ਰੱਬ ਨਾ ਕਰੇ ਜੇ ਕਿਤੇ ਹਾਈਵੇ ਬੰਦ ਹੋ ਗਿਆ ਨਾ ਤਾਂ ਆਪਾਂ ਨੂੰ ਪ੍ਰੋਬਲਮ ਬਹੁਤ ਤਗੜੀ ਆਉਣੀ ਆ। ਉਹ ਆ ਸਾਈਡ ਤੇ ਕਰ ਦਈਏ, ਹਾਂ ਹੁਣ ਠੀਕ ਹੈ ਨਾ। ਤੇ ਆਪਾਂ ਨੂੰ ਪ੍ਰੋਬਲਮ ਬਹੁਤ ਤਗੜੀ ਆਉਣੀ ਆ ਜੇ ਹਾਈਵੇ ਬੰਦ ਹੋ ਗਿਆ। ਹੁਣ ਭਾਵੇਂ ਜੋ ਮਰਜ਼ੀ ਹੋਵੇ, ਆਪਣੇ ਕੋਲ ਡੀਜ਼ਲ ਵੀ ਹੈਗਾ, ਡੈਫ ਵੀ ਹੈਗਾ। ਐਕਸਟਰਾ ਡੈਫ ਤਾਂ ਮੈਂ ਰੱਖਿਆ ਆ, ਉਹ ਤੁਹਾਨੂੰ ਪਤਾ ਐਮਰਜੈਂਸੀ ਵੀ ਰੱਖਿਆ, ਜਦੋਂ ਕਦੀ ਲੋੜ ਪਈ ਉਦੋਂ ਯੂਜ਼ ਕਰਨਾ, ਉੱਦਾਂ ਨਹੀਂ ਕਰਨਾ। ਤੇ ਹੋਰ ਕੀ ਆ, ਮੈਂ ਵੇਟ ਕਰਾ ਕੇ ਸਕੇਲ ਕਰਾ ਕੇ ਤੇਲ ਪਵਾਇਆ, ਐਦਾਂ ਨਹੀਂ ਪਵਾਇਆ। ਪਹਿਲੇ ਦੱਸ ਦਿੰਦਾ, ਸਕੇਲ ਦੀ ਟਿਕਟ ਕਿੱਥੇ ਗਈ? ਆ ਰਹੀ ਸਕੇਲ ਦੀ ਟਿਕਟ। ਮੈਂ ਅਸਲ 'ਚ ਜਿਹੜਾ ਮੇਰੇ ਟ੍ਰੇਲਰ ਦੇ ਟਾਇਰਾਂ ਦੇ ਵੇਟ ਆ, ਜੇ ਮੈਂ ਕਰਨਾ ਚਾਹਾਂ ਤਾਂ ਮੈਂ ਆਪਣਾ ਟ੍ਰੇਲਰ ਦੇ ਵੇਟ ਹੋਰ ਵਧਾ ਸਕਦਾ ਆ। ਮੇਰੇ ਟ੍ਰੇਲਰ ਤੇ ਸਿਰਫ ਹੈਗਾ ਆ, ਟ੍ਰੇਲਰ ਦੇ ਟਾਇਰਾਂ ਦੇ ਕਿੰਨਾ ਆ 33220। ਜੇ ਮੈਂ ਚਾਹਾਂ 2 ਪਿੰਨਾਂ ਪਿੱਛੇ ਮਤਲਬ ਅੱਗੇ ਕਰ ਸਕਦਾ ਆ, ਉਹਦੇ ਨਾਲ ਮੇਰੇ ਟਰੱਕ ਦੇ ਟਾਇਰਾਂ ਦੇ ਵੇਟ ਘਟ ਜਾਣਾ। ਜਿਹੜਾ ਟਰੱਕ ਦੇ ਟਾਇਰਾਂ ਦੇ ਵੇਟ ਆ ਹੁਣ ਤਾਂ ਪੂਰਾ 34 ਆ ਜਿੱਥੇ ਤੱਕ ਮੈਨੂੰ ਲੱਗਦਾ। 11960 ਫਰੰਟ ਟਾਇਰ ਤੇ ਆ ਤੇ ਡਰਾਈਵ ਐਕਸਲ ਤੇ ਹੈਗਾ ਆ 33020। ਸੋ ਮਤਲਬ ਸੈਟ ਆ, ਨਜ਼ਾਰੇ ਆ, ਫੁੱਲ ਵੇਟ ਆ। ਮੈਂ ਤਾਂ ਇੰਨਾ ਖੁਸ਼ ਆ ਨਾ, ਸਨੋ ਦੇ ਵਿੱਚ ਇੱਦਾਂ ਦਾ ਹੀ ਵੇਟ ਚਾਹੀਦਾ, ਸੱਚੀ ਨਜ਼ਾਰੇ ਲੱਗ ਜਾਂਦੇ ਆ। ਲੋ ਵੀ ਤੁਰ ਪਏ ਆਪਾਂ। ਬ੍ਰੇਕ ਵੀ ਕੱਢਤੀ ਆ, ਔਨ ਡਿਊਟੀ ਵੀ ਪਾਤੀ ਆ। ਬ੍ਰੇਕ ਕੱਢੀ ਆਪਾਂ 22 ਮਿੰਟ ਦੀ ਬ੍ਰੇਕ ਕੱਢੀ ਆ ਕਿਉਂਕਿ ਮੈਂ ਪਹਿਲਾਂ ਸਕੇਲ ਕਰਾਈ, ਫਿਰ ਅੰਦਰ ਗਿਆ, ਟਿਕਟ ਲੈ ਕੇ ਆਇਆ, ਬਾਥਰੂਮ ਯੂਜ਼ ਕੀਤਾ, ਫਿਰ ਆਇਆ ਬਾਹਰ। ਤੇ ਹੁਣ ਮੈਂ ਉਹ ਤੋਂ ਬਾਅਦ ਡੀਜ਼ਲ ਪਵਾਇਆ, ਡੈਫ ਪਵਾਇਆ, ਰੀਫਰ 'ਚ ਪਵਾਇਆ, ਲਾਈਟਾਂ ਲੂਟਾਂ ਸਾਫ਼ ਕੀਤੀਆਂ, ਸਾਈਡਾਂ ਵਾਲੇ ਸ਼ੀਸ਼ੇ ਸਾਫ਼ ਕੀਤੇ ਆ ਕਿਉਂਕਿ ਅੱਗੇ ਜਾ ਕੇ ਫਿਰ ਗੰਦ ਪੈ ਜਾਣਾ ਆ, ਤਾਂ ਕਰਕੇ। ਚਲੋ ਫਿਰ ਗਾਈਸ ਤੁਰੀਏ। ਜੇ ਸਨੋ ਮਿਲੀ ਰਸਤੇ ਤੁਹਾਨੂੰ ਦਿਖਾਊਂਗਾ, ਉਹਨਾਂ ਚਿਰ ਤਾਂ ਕੁਛ ਨਹੀਂ ਦਿਖਾਉਣਾ, ਸਿੱਧੀ ਗੱਲ ਆ, ਕਿਉਂਕਿ ਹੈ ਹੀ ਨਹੀਂ ਕੋਈ। ਹਨੇਰਾ ਆ, ਹਨੇਰੇ ਤੁਹਾਨੂੰ ਨਾ ਕੋਈ ਦਿਖਣਾ। ਹਨੇਰ ਵੀ ਐਨ ਪੂਰਾ ਗੰਦੇ ਵਾਲਾ ਆ। ਮੈਨੂੰ ਕਿਸੇ ਦਾ ਫੋਨ ਆ ਰਿਹਾ, ਉਹ ਵਿਦਾਂਤ ਦਾ ਆ ਰਿਹਾ। ਹਾਈ ਵਿਦਾਂਤ, ਹੈਲੋ, ਸੇ ਟੂ ਹੈਲੋ ਮਾਈ ਸਬਸਕ੍ਰਾਈਬਰ, ਸੇ ਟੂ ਹੈਲੋ ਮਾਈ ਸਬਸਕ੍ਰਾਈਬਰ। ਸਹੀ ਬੋਲੀ ਇੰਗਲਿਸ਼। ਆਈ ਐਮ ਟੇਕਿੰਗ ਮਾਈ ਇੰਗਲਿਸ਼ ਕਲਾਸਿਸ ਗਾਈਜ਼, ਸੋ ਡੋਂਟ ਮਾਈਂਡ। ਚਲੋ ਭਾਈ ਜੀ, ਆਪਾਂ ਨੂੰ ਤਾਂ ਹੋ ਗਿਆ ਸ਼ੋਰ, ਆਪਾਂ ਨੂੰ ਪਾਉਣੀਆਂ ਪੈਣੀਆਂ ਚੇਨਾਂ ਅੱਗੇ, ਕਿਉਂਕਿ ਨਜ਼ਾਰਾ ਦਿਖਾਵਾਂ ਤੁਹਾਨੂੰ। 1 ਮਿੰਟ ਰੁਕਿਆ, ਗੱਡੀ ਨੂੰ ਲੰਘ ਲੈਣ ਦਿਓ। ਤੇ ਇੰਨੀ ਤੇਜ਼ ਸਨੋ ਆ ਥੱਲੇ ਪੈ ਰਹੀ ਆ, ਚੈੱਕ ਕਰੋ। ਇੰਨੀ ਸਨੋ ਇੱਥੇ ਪੈ ਰਹੀ ਆ, ਉੱਪਰ ਕੀ ਹਾਲ ਹੋਊਗਾ। ਸੋ ਚੇਨਾਂ ਪਾਉਣ ਨੂੰ ਹੋ ਜਾ ਰੈਡੀ। ਮੈਂ ਮੋਟੇ ਕੱਪੜੇ ਕੱਢ ਲਈਏ ਤੇ ਪਾ ਕੇ ਤੇ ਆਪਾਂ ਚੇਨਾਂ ਜੇ ਰਿਕੁਆਇਰ ਹੋਈਆਂ ਪਾ ਲੈਣੀਆਂ। ਟਾਈਮ ਨਹੀਂ ਵੇਸਟ ਕਰਨਾ ਯਾਰ, ਐਵੇਂ ਉੱਪਰ ਜਾ ਕੇ ਉੱਦਾਂ ਮੇਰਾ ਟਰੱਕ ਫਸਣਾ ਨਹੀਂ ਆ, ਮੈਨੂੰ ਇਹ ਵੀ ਪਤਾ ਆ। ਪਰ ਜੇ ਉੱਤੇ ਮਾਮਾ ਹੋਇਆ ਨਾ
ਅਪ ਹਿਲ ਤੇ ਜਾਂ ਕਿਤੇ ਵੀ ਖੜਾ ਹੋਇਆ ਓਏ ਟਿਕਟ ਬਹੁਤ ਵੱਡੀ ਦੇਣੀ, ਮੈਨੂੰ ਡਰ ਟਿਕਟ ਤੋਂ ਡਰ ਲੱਗਦਾ ਪਿਆ ਆ। ਸੋ ਉਹ ਚੀਜ਼ ਦੇਖਦੇ ਆ। ਆਹ ਜੇ ਸਨੋ ਮੀਂਹ ਪਲੱਸ ਪੈ ਰਿਹਾ ਆ, ਜਿੱਦਾਂ ਜਿੱਦਾਂ ਅੱਗੇ ਜਾਈ ਜਾਣਾ ਉਦੋਂ ਉਦੋਂ ਵੈਦਰ ਗੰਦਾ ਹੋਈ ਜਾਣਾ ਆ ਉੱਤੇ, ਕਿਉਂਕਿ ਉਹਨਾਂ ਦੀ ਮੈਂ 511 ਆਈਡਾਹੋ ਤੇ ਚੈੱਕ ਕਰ ਲਿਆ ਆ, ਚੇਨਾ ਰਿਕੁਆਇਰਡ ਆ। ਮੰਟਾਨਾ ਦੇ ਵਿੱਚ ਵੀ ਚੇਨਾ ਰਿਕੁਆਇਰਡ ਆ। 1 ਨੰਬਰ 0 ਨੰਬਰ ਲੁੱਕਆਊਟ ਪਾਸ ਤੋਂ ਲੈ ਕੇ ਥੱਲੇ 5 ਨੰਬਰ ਤੱਕ ਚੇਨਾ ਰਿਕੁਆਇਰਡ ਆ। ਸੋ ਲੈਟਸ ਸੀ ਕੀ ਹੁੰਦਾ ਆ ਤੇ ਤੁਹਾਨੂੰ ਵੀ ਦੱਸਦੇ ਆ ਬਈ। ਆਪਾਂ ਨੂੰ ਚੇਨਾ ਹੈਵ ਟੂ ਆ ਪਾਉਣੀਆਂ ਹੀ ਪੈਣੀਆਂ, ਸੋ ਪਾ ਕੇ ਹੀ ਤੁਰਾਂਗੇ ਕਿਉਂਕਿ ਹਜੇ ਆਪਾਂ ਬਹੁਤ ਥੱਲੇ ਆ। ਇਹ ਜੇ ਮੇਰੇ ਖਿਆਲ ਨਾਲ ਆਪਾਂ 40-50 ਨੰਬਰ ਤੇ ਆ। ਕੀ ਲਿਖਿਆ? ਚੇਨ ਰਿਕੁਆਇਰਡ ਔਨ ਲੁੱਕਆਊਟ ਪਾਸ। ਹੁੰਦਾ ਵੀ ਲੈ ਆਲ ਨੋਨ ਉਹਨਾਂ ਨੇ ਵੀ ਕਹਿ ਦਿੱਤਾ। ਮੇਰੇ ਪਿੱਛੇ ਟਰੱਕ ਵਾਲੇ ਕਾਲੇ ਪੈਣ ਲੱਗ ਪਿਆ ਕਿ ਅਸੀਂ ਸਾਈਡ ਤੋਂ ਕੱਢਣਾ, ਸਾਈਡ ਤੇ ਨਾ ਸਲੱਸ਼ ਬਣਿਆ ਆ। ਮੈਂ ਤਾਂ ਨਹੀਂ ਪੰਗਾ ਲੈਣਾ, ਆਪਾਂ ਹੌਲੀ ਕਰ ਲਿਆ ਆ ਟਰੱਕ ਦੇ ਪਿੱਛੇ ਪਿੱਛੇ ਹੀ ਜਾਣਾ ਆ, ਕਿਉਂਕਿ ਮੈਂ ਸੋਚ ਲਿਆ ਮੈਂ ਚੇਨਾਂ ਪਾਉਣੀਆਂ ਹੀ ਆ, ਮੈਂ ਪੰਗਾ ਲੈਣਾ ਹੀ ਨਹੀਂ ਆ ਉਸ ਤੋਂ ਬਿਨਾਂ। ਸੋ ਆਪਾਂ ਨਜ਼ਾਰੇ ਨਾਲ ਚੱਲਦੇ ਆ ਇੱਥੋਂ। ਓਹੋ ਬਾਬਾ ਜੀ ਮੇਰ ਰੱਖਿਓ। ਲੋ ਵੀ ਬਾਈ ਆਪਾਂ ਦਾ ਟਰੱਕ ਚੜਾਤਾ ਆ ਏਦਾਂ ਹੀ, ਸਨੋ ਚੇਨਾ ਚੂਨਾ ਨਹੀਂ ਪਾਈਆਂ ਆਪਾਂ। ਮੇਰੇ ਇੱਕ ਮੋਰੇ ਟਰੱਕ ਤੁਰਿਆ ਸੀ, ਉਹ ਖੜ ਗਿਆ, ਮੇਰਾ ਤੁਰੀ ਜਾਂਦਾ, ਮੇਰਾ ਲੋਡ ਭਾਰਾ ਆ ਬਈ। ਟਾਇਰ ਵਧੀਆ ਆ ਜਿਹੜੇ ਆਪਾਂ ਪਵਾਏ ਆ ਨਾ, ਵਧੀਆ ਟਾਇਰ ਆ, ਵਧੀਆ ਲੱਗੇ, ਕੰਮ ਦੇ ਰਹੇ ਆ ਵਧੀਆ। ਬਾਕੀ ਹੁਣ ਕਿਸਮਤ ਆ ਕੀ ਹੋਣਾ ਇਹਦੇ ਤੇ। ਮੈਂ ਕੀ ਕੀਤਾ ਆ, ਮੈਂ ਸਨੋ ਮੋਡ ਵੀ ਔਨ ਕੀਤਾ ਆ ਆਪਣਾ, ਤੇ ਪਲੱਸ 4 ਐਕਸਲ ਲੌਕ ਵੀ ਕੀਤੇ ਆ, ਤੇ 8ਵੇਂ ਗੇਅਰ 'ਚ ਚੜਾ ਰਿਹਾ ਆ, ਮਤਲਬ ਇੱਕੋ ਸਪੀਡ ਦੇ ਵਿੱਚ ਕਿ ਉਹਦੇ ਗੇੜੇ ਨਾ ਟੁੱਟਣ ਤੇ ਨਜ਼ਾਰੇ ਨਾਲ ਚੜਦਾ ਆ। ਚਲੋ ਬਾਈ ਚੜ ਜੀਏ ਉੱਤੇ, ਸੈੱਟ ਆ ਕੰਮ। ਚੜ ਗਏ ਆਪਾਂ, ਅੱਧੀ ਚੜਾਈ ਗਈ, ਹੁਣ ਚੜ ਹੀ ਗਿਆ, ਥੋੜੀ ਜੀ ਰਹਿ ਗਈ ਆ ਬਸ। ਬਾਈ ਆਪਾਂ ਡਾਊਨ ਹਿਲ ਤੇ ਆ ਗਏ। ਮੈਂ 5ਵੇਂ ਗੇਅਰ 'ਚ ਪਾਇਆ ਆ, 10 ਦੀ ਸਪੀਡ ਤੇ ਥੱਲੇ ਜਾ ਰਿਹਾ ਆ, ਤੇ ਆਟੋ ਕਰੂਜ਼ ਲਾਇਆ, ਬਹੁਤ ਸੋਹਣਾ ਜਾ ਰਿਹਾ ਥੱਲੇ ਨੂੰ ਹਨਾ। ਮੇਰਾ ਟਰੱਕ 'ਚ ਮੈਂ ਇਹ ਰਿਸਕ ਨਹੀਂ ਲੈਣਾ ਹੁੰਦਾ ਕਦੀ। ਮੇਰੇ ਕੋਲ 60,000 ਪਾਉਂਡ ਵੀ ਵੇਟ ਹੁੰਦਾ ਨਾ ਮੇਰੇ ਟਰੱਕ ਦਾ, ਮਤਲਬ ਗ੍ਰੋਸ ਵੇਟ। ਮੈਂ ਪੰਗਾ ਕਦੀ ਨਹੀਂ ਲੈਣਾ ਸੀਗਾ। ਮੇਰੇ ਕੋਲ ਬਸ ਨਾ ਵੇਟ ਪ੍ਰੋਪਰ ਪੂਰਾ 80,000 ਪਾਉਂਡ ਸੀਗਾ, ਤੇ ਮੈਂ ਕੰਡੀਸ਼ਨ ਚੈੱਕ ਕਰ ਲਈ ਸੀਗੀ। ਤੇ ਇੱਕ ਮੈਂ ਗਿਨੀ ਪੈਗ ਬਣਾ ਲਿਆ। ਮੇਰੇ ਮੂਹਰੇ ਇੱਕ ਟਰੱਕ ਸੀਗਾ, ਉਹਨੂੰ ਮੈਂ ਫੋਲੋ ਕਰਦਾ ਆਇਆ, ਤੇ ਆਪਾਂ ਆਰਾਮ ਨਾਲ ਚੜ ਗਏ। ਪਰ ਉਹਨੇ ਥੋੜੀ ਦੇਰ ਬਾਅਦ ਸਾਲੇ ਨੇ ਮੈਨੂੰ ਬਣਾ ਲਿਆ, ਹੁਣ ਮੇਰੇ ਪਿੱਛੇ ਤੁਰਿਆ। ਪਹਿਲਾਂ ਮੈਂ ਉਹਨੂੰ ਬਣਾਇਆ, ਉਹਨੇ ਮੈਨੂੰ ਬਣਾ ਲਿਆ। ਦੋਨਾਂ ਨੇ ਨੀ ਚੇਨਾਂ ਪਾਈਆਂ, ਉਹਦੇ ਕੋਲ ਵੀ ਮੇਰੇ ਜਿੰਨਾ ਵੇਟ ਆ ਤੇ ਮੇਰੇ ਕੋਲ ਵੀ ਉਨਾ ਵੇਟ ਆ, ਤੇ ਆਰਾਮ ਨਾਲ ਉਤਰਦੇ ਪਏ ਮਜ਼ੇ ਨਾਲ, ਚੜੇ ਵੀ ਮਜ਼ੇ ਨਾਲ। ਮੇਰਾ ਈਵਨ ਕਿ ਸਿੰਗਲ ਸਪਿਨ ਨਹੀਂ ਕੀਤਾ ਟਾਇਰ ਨੇ, ਐਨ ਪ੍ਰੋਪਰ। ਮੈਂ ਐਕਚੁਅਲੀ ਇੱਕੋ ਸਪੀਡ 'ਚ ਚੜਾਇਆ ਟਰੱਕ ਨੂੰ, ਇੱਕੋ 19 ਮਾਈਲ ਦੀ ਸਪੀਡ ਤੇ ਚੜਾਇਆ ਟਰੱਕ ਨੂੰ, 4ਵੇ ਔਨ ਕਰਕੇ, 4 ਐਕਸਲ ਲੌਕ ਕਰਕੇ, ਤੇ ਡਾਊਨ ਹਿਲ ਵੀ ਇੱਦਾਂ ਹੀ ਲਾ ਰਿਹਾ ਆ ਹੁਣ ਮੈਂ। ਸੋ ਰਿਸਕ ਨਹੀਂ ਲਿਆ ਆਪਾਂ ਬਿਲਕੁਲ ਵੀ, 0 ਵਾਲਾ। ਤੇ ਹੁਣ ਆਪਾਂ ਜਦੋਂ ਤੱਕ ਮੈਨੂੰ ਪਤਾ ਕਿੱਥੇ ਜਾ ਕੇ ਡਾਊਨ ਹਿਲ ਮੁੱਕਣੀ ਆ, ਉਨਾ ਚਿਰ ਆਪਾਂ ਇੰਨੀ ਸਪੀਡ ਤੇ ਹੀ ਜਾਣਾ ਥੱਲੇ ਨੂੰ। ਉਹ ਟਰੱਕ ਵਾਲਾ ਵੀ ਆ ਗਿਆ, ਉਹ ਵੀ ਮੇਰੇ ਨਾਲ ਨਾਲ ਤੁਰਿਆ ਆ ਹੌਲੀ ਹੌਲੀ। ਜੇ ਉਹਨੇ ਕੱਢਣਾ ਉਹ ਸਾਈਡ ਦਾ ਨਹੀਂ ਕੱਢ ਲੂ, ਪਰ ਆਪਾਂ ਨਹੀਂ ਇੱਥੋਂ ਤੇਜ਼ ਕਰਨਾ। ਚਲੋ ਫਿਰ ਨਜ਼ਾਰੇ ਆ। ਉਤਰਿਆ ਏ ਚੇਨਾ, ਮੈਂ ਪਤਾ ਰੈਡੀ ਹੋ ਕੇ ਬੈਠਾ ਆ, ਟੋਪੀ ਟੁੱਪੀ ਪਾਈ ਆ। ਮੈਂ ਕਿਹਾ ਚੇਨਾ ਪਾਉਣੀਆਂ ਪੈ ਜਾਣੀਆਂ ਨਾ, ਪਾ ਲਾਂਗੇ, 2 ਮਿੰਟ ਲੱਗਣੇ ਆ। ਮੈਂ ਪਾਉਣ ਨੂੰ ਰੈਡੀ ਬੈਠਾ ਸੀ ਚੇਨਾ, ਤੇ ਮੈਂ 1 ਮਿੰਟ ਕੋਟੀ ਲਾ ਲਵਾਂ ਦਬਦਾ, ਤੇ ਮੈਂ ਰੈਡੀ ਬੈਠਾ ਸੀ ਚੇਨਾ ਪਾਉਣ ਨੂੰ। ਮੈਂ ਚੇਨਾ ਬਸ ਡੋਰ ਵੀ ਖੋਲ ਲਿਆ, ਚੇਨਾ ਵੀ ਚੱਕ ਲੀਆਂ, ਮਤਲਬ ਡੋਰ ਖੋਲਿਆ, ਜੈਕਟ ਜੂਕਟ ਪਾਈ, ਸਾਰਾ ਕੁਝ ਪਾਇਆ। ਤੇ ਪਿੱਛੋਂ ਟਰੱਕ ਆਇਆ, ਉਹਨੇ ਚੇਨਾਂ ਨਹੀਂ ਪਾਈਆਂ, ਉਹਨੇ ਇੱਦਾਂ ਹੀ ਚਾੜਤਾ, ਤੇ ਉਹਦੇ ਪਿੱਛੇ ਹੀ ਮੈਂ ਆ ਗਿਆ। ਮੈਂ ਕਿਹਾ ਦੇਖੀ ਜਾਊ ਜੋ ਹੋਊ, ਪਰ ਸਹੀ ਸਲਾਮ ਚੜ ਗਏ, ਬਸ ਠੀਕ ਆ। ਹੁਣ ਆਪਾਂ ਮਜ਼ੇ ਨਾਲ ਜਾਣਾ ਸੰਦੇ ਨੂੰ। ਉਹ ਕੁਛ ਟਰੱਕ ਉੱਤਰ ਗਿਆ। ਓਹੋ ਟਰੱਕ ਆ ਕਿ ਛੋਟਾ ਟਰੱਕ ਆ? ਆਰਵੀ ਯੂ ਹਾਲ ਦਾ ਟਰੱਕ ਆ, ਘੁੰਮ ਗਿਆ ਗੋਲ ਗੋਲ। ਬਹੁਤ ਸਲਿਪ ਆਈਸਿੰਗ ਬਹੁਤ ਹੋਈ ਉਹ ਇੱਥੇ। ਆਪਾਂ ਮਸੂਲੇ ਤੋਂ 50 ਮੀਲ ਪਿੱਛੇ ਰਹਿ ਗਏ, ਬਸ ਉੱਥੇ ਆ ਪਹੁੰਚ ਕੇ ਆਪਾਂ ਸੋ ਜਾਣਾ ਆ। ਹਾਂਜੀ ਆਪਾਂ ਨਾ ਸਵੇਰ ਹੋ ਚੁੱਕੀ ਆ, ਸਵੇਰ ਦੇ ਵੱਜੇ ਇੱਥੇ 7:30। ਮੈਂ ਵੀਡੀਓ ਦਾ ਐਂਡ ਕਰਨਾ ਭੁੱਲ ਗਿਆ ਸੀ, ਹੁਣੀ ਕਰਦਾ ਆ। ਤੇ ਆਪਾਂ ਫਿਰ ਵੀਡੀਓ ਸ਼ੁਰੂ ਕਰਦੇ ਆ ਅਗਲੀ, ਠੀਕ ਹੈ? ਤੁਹਾਨੂੰ ਮਿਲਦੇ ਆ ਅਗਲੀ 'ਚ।
ਚੰਗਾ ਬਾਏ ਬਾਏ। ਜੇ ਕੁਝ ਵਧੀਆ ਲੱਗਾ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਨੀਂਦ ਆਪਣੀ ਪੂਰੀ ਹੋ ਗਈ ਆ।